इस वीडियो में कॉपीराइट फेयर यूज का इस्तेमाल किया गया है, जिस तरह केस के विच वर्तियां गई किसी भी वीडियो से कोई भी कॉपीराइट स्ट्राइक नहीं पा सकते। जे कोई कॉपीराइट स्ट्राइक पाता है तो अकॉर्डिंग टू एक्ट उन वापस कॉपीराइट स्ट्राइक मिलेगी। इस करके अपनी निक्की का रिश्ता ना दो तो वीडियो बस एंजॉय करो। यार मेरे को ना एक लड़का चाहिए, मार्केट च नवा आया होवे, बिल्कुल फ्रेश पीस। की गल साहब, फिर मुंडिया का शौक पालिया? पिछे जे कुड़ी लैके तो गए सी तुसी? अरे नहीं यार, अडोप्ट करना है यार। ओ अच्छा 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 अच्छा, हैगा मेरे को एक नवा मुंडा, नवे आया मार्केट च, कुल्लड़ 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 है तो सही आ, कुल्लड़ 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 कुल्लड़। हाँ, इहदे नाल एक कुल्लड़ भी फ्री आ, कुल्लड़ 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 कुल्लड़। ऐ कर, पैक कर दे लैण जिहड़ा है तेरा ने पटना। कपल पापा जी ना प्रीत, नरूला किचन की सफलता तो बाद हुण लगूगा जगराओं पिंड विच ठेला, पर फ्रेश हुड वाले तो एक ही गल बोलणगे, खाएगा केला। चलो लईए कुल्लड़ वाली भाभी का नाम, कोड़ा ते दईए इन्हां नूं लोड़ा। हेलो जी, सत श्री अकाल। दिन बदले, माहौल बदलिया, बदल गई है चाल, पर नहीं बदली भाजी दी सत श्री अकाल। सत श्री अकाल, सत श्री अकाल, सत श्री अकाल, सत श्री अकाल दा चाइनीज़ वर्जन। सत श्री अकाल, सत श्री अकाल। अज आपां हैगे चंडीगढ़, चंडीगढ़ कुछ रीजंस करके आए सीगे, बट लगदा कुल्लड़ पीजी दी इक ब्रांच सिटी ब्यूटीफुल चंडीगढ़ च वी खुलेगी। चंडीगढ़ वालेओ दिल थाम के बैठे हो, जल्दी तुहाडियां गलियां वी ब्लॉक होणगियां। साडी गली नहीं ब्लॉक होणी चाहीदी। विच इक कॉल आया सानूं, एंड तुसी सारे उन्हां नूं जानदे हो अच्छे तरीके। हां जी, उन्हां नूं तां चंगी तरह जानदे आ, जैहो जी कोको ओहो जे कोको दे बच्चे जो झूठ बोल बोल के बनदे आ सच्चे। सारे बार बार पूछ रहे आ तुसी एड्डी छोटी उम्र च क्यों रिंग सेरेमनी करती, कि मेरी तबीयत सेट नहीं हैगी, मेरे स्पाइन दे विच इक सिस्ट आ, मैनूं इह सी मैं अपने ठीक हुंदियां हुंदियां गुड़िया दा कोई ना कोई कार्ज करदा। ये है आम जिंदगी। 6 months later, रोज मिले सपने च आण के जट्टा, जाण के जट्टा। तुझे भाभी जी की खुशी संभाली नहीं जा रही, साला इतना खुश तो उदो नहीं हुई होनी जदों ऐ शंकी नाल व्याह पक्का होया सी। नरूला फैमिली वाल चेहरे ते इतना ज्यादा नूर किसी की नजर ना लग जे, चल की फायदा, हुण तां लग ही गई है। चलो आ गए नरूलियां दी गुफा च, हुण स्नैपचैट ते इंस्टाग्राम दोवें ही वेरीफाई हो जाणगे, बस कपल पापा नूं पापा बनाओ ते ब्लू टिक पाओ। तुम जानदे हो मेरे तां नूं कौन ही नहीं पता जी, इहनूं कहिंदे आ मूंह ते बेइज्जती होणा। तुम जानदे हो मेरे तां नूं कौन ही नहीं पता जी, थोड़े दिन पहला ही रोस्ट किया, जिदा रोस्ट करदे आ उही नरूलियां को पहुंच जांदा है, कितने मेरी शिकायत लाउन तां नहीं जांदे। कपल पापा मारेंगे तुमको, हमारे कपल पापा तुमको मारेंगे। ਮੈਂ ਤਾਂ ਕਹਿੰਦਾ ਹੁਣ ਸੈਮਰੀਤ ਹੈ ਨਹੀਂ ਕਿ ਹੁਣ ਸਾਡੇ ਵੀ ਤਾਂ ਤੁਸੀਂ ਵੀ ਸੈਮਰੀਤ ਆ ਬਈ। ਇਹ ਪਹਿਲੇ ਇਨਫਲੂਐਂਸਰ ਨਹੀਂ ਆ ਜਿਨ੍ਹਾਂ ਨੂੰ ਨਰੂਲਾ ਫੈਮਿਲੀ ਨੇ ਅਡਾਪਟ ਕੀਤਾ, ਪਹਿਲਾਂ ਵੀ ਪੰਜਾਬ ਦੇ ਕੁਝ ਜਾਣੇ ਮਾਣੇ ਚਿਹਰੇ ਇਹਨਾਂ ਦੇ ਘਰੇ ਪੈਂਦੇ ਰਹੇ ਨੇ, ਕੁਝ ਮੁੰਡਿਆਂ ਨਾਲ ਤੇ ਕੁਝ ਕੁੜੀਆਂ ਨਾਲ। ਸਾਡੇ ਵੀ ਤਾਂ ਤੁਸੀਂ ਵੀ ਸੈਮਰੀਤ ਆ ਬਈ। हां सही आ, हैगा भी कांजा ओदे वरगा ही है, ते हरकतां च भी कोई फर्क नहीं, चंगा भला मेहनत करके कमाउंदा सी, पर कदों कस्टमर नु कस्टमर कहंदे कहंदे ऑडियंस कहण लग पिया पता नहीं लग्या। जी ये बताओ कि क्या फर्क आया एक महीने में, क्या हुआ है? देखो सबसे बड़ा फर्क मैं बताती हूं ऑडियंस का। जी जब ऑडियंस नु इथे रंगारंग प्रोग्राम हुंदा है, पेमेंट भी सिद्धी नहीं फड़ाउणी, दंदा विच फसा के एदा नचदे नचदे फड़ाउणी है। चराबी एक वारी दंदा जे नोट फसा के पतंदर छड़दे ते नहीं होणे छेती, दंदा नाल ही खिच्चणा पैंदा हुण। साले होए ऑडियंस दे, चलो इन्नी ज्यादा मेहनत कीती है ते फल तां मिलना चाहिदा है। आओ तुहानू दिखाइए इन्हां दे कुछ स्ट्रगलिंग डेज। ਪਾਜੀ ਆ ਕਿਹੜੇ ਸਟੈਪ ਕਿਤੇ ਜਾ ਰਹੇ ਨੇ, ਇਹੋ ਜਿਹੇ ਸਟੈਪ ਜਾ ਕੇ ਰਾਤੀ ਬੈੱਡ ਤੇ ਕਰਿਓ, ਪਬਲਿਕ ਚ ਨਹੀਂ।
ਸਾਲਾ ਮੈਨੂੰ ਹਿਸਾਬ ਕਿਤਾਬ ਸਹੀ ਨਹੀਂ ਲੱਗਦਾ। ਫਿਰ ਬਾਅਦ ਵਿੱਚ MMS ਲੀਕ ਹੋ ਜਾਂਦੇ ਨੇ ਤੇ ਅੱਧੇ ਬੋਲ ਰਹੇ ਹੁੰਦੇ ਨੇ ਸਪੋਰਟ ਕਰੋ ਤੇ ਅੱਧੇ ਬੋਲ ਰਹੇ ਹੁੰਦੇ ਨੇ ਲਿੰਕ ਭੇਜ। छोटे हुंदे जे पाजी को नेट घट हुंदा सी तां पाजी शीशे विच अपनी देख के ही कर लैंदे सी। हेलो ब्यूटी। पाजी थोड़ा लेफ्ट हो जाओ, लेफ्ट हो जाओ, लेफ्ट हो जाओ, लेफ्ट हो जाओ। हाँ उधरों दिखाओ ਉੱਪਰਲਾ ਐਂਗਲ, ਉੱਪਰਲਾ ਐਂਗਲ, ਉੱਪਰ ਵਾਲਾ ਐਂਗਲ, ਉੱਪਰ ਵਾਲਾ ਐਂਗਲ ਆਓ। ਥੋੜਾ ਥੋੜਾ ਕਲੋਜ਼, ਥੋੜਾ ਕਲੋਜ਼, ਥੋੜਾ ਕਲੋਜ਼। ਬੈਠੇ ਰਹੇ, ਬੈਠੇ ਰਹੇ। ਵਾਪਸ ਵਾਪਸ ਆ ਜਾਓ। ਥੱਲੇ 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 ਹੁਣ ਥੱਲੇ। ਪੂਰੇ ਇੱਕ ਮਿੰਟ ਭਾਜੀ ਨੇ ਆਪਣੀ ਘਰ ਵਾਲੀ ਚੰਗੀ ਤਰ੍ਹਾਂ ਅੱਗਿਓਂ ਪਿੱਛਿਓਂ ਇਧਰੋਂ ਉਧਰੋਂ ਥੱਲਿਓਂ ਉੱਪਰੋਂ ਸਾਰੇ ਪਾਸੋਂ ਦਿਖਾਈ ਹੈ। ਕੀ ਗੱਲ, ਕੰਡੀਸ਼ਨ ਚੈੱਕ ਕਰਾ ਰਹੇ ਹੋ? ਓਐਲਐਕਸ ਤੇ ਪਾਉਣੀ ਹੈ। ਫਿਰ ਕਹਿਣਗੇ ਵਲੌਗ ਵਿੱਚ ਸਾਡੇ ਦੋਵਾਂ ਦੀ ਮਿਹਨਤ ਹੈ, ਉਹ ਵੱਖਰੀ ਗੱਲ ਹੈ। ਇੱਕ ਦੀ ਮਿਹਨਤ ਕੈਮਰੇ ਦੇ ਅੱਗੇ ਹੈ ਤੇ ਇੱਕ ਦੀ ਮਿਹਨਤ ਕੈਮਰੇ ਦੇ ਪਿੱਛੇ। ਉਹ ਭਰਾਵਾ ਕੁਝ ਤਾਂ ਪਰਸਨਲ ਰੱਖੋ, ਸੁੱਤੀ ਨੂੰ ਸਵਾ ਪਰ ਸਾਨੂੰ ਨਾ ਦਿਖਾ। ਇਹਨਾਂ ਪਿੱਛੇ ਲਾ ਕੇ 18-19 ਸਾਲ ਦੇ ਜਵਾਕ ਵੀ ਵਿਆਹ ਕਰਾ ਲੈਂਦੇ ਨੇ ਕਿ ਚੱਲ ਦਸੰਬਰ ਦਾ ਮਹੀਨਾ ਸੌਖਾ ਲੰਘ ਜੂ। अपना नाम चैनल चो कट करके थले डिस्क्रिप्शन च कैमरा मैन लिख के पाया कर। बस हो गया, बस हो गया, मेरा नहीं सहज दा। क्यों बार बार अपनी जोकी गंदी करदा है? सहज जा रिनी जल्दी जाओ चेंज करके आओ। हजे तो यूट्यूब दे रूल अलाउ नहीं करते, नहीं तो भाजी ने हनीमून दे भी ट्यूटोरियल दिया करने सी। ਕਿਹੜੀ ਵੀਡੀਓ ਦੇਖ ਲਈ ਭਾਬੀ ਜੀ ਦੀ? ਸਾਨੂੰ ਵੀ ਦੱਸੋ ਤੇ ਚੰਗੀ ਤਰ੍ਹਾਂ ਦੱਸੋ। ਮਤਲਬ ਖੁਦ ਲੋਕੀ ਮੂੰਹ ਤੇ ਆ ਕੇ ਕਹਿੰਦੇ ਨੇ ਕਿ ਅਸੀਂ ਤਾਂ ਆਏ ਹਾਂ ਭਾਬੀ ਜੀ ਕਰਕੇ, ਤੇ ਫਿਰ ਵੀਰਾ ਕਿੱਥੇ ਜਾਊਗਾ? ਵੀਰਾ ਵਿਚਾਰਾ ਕੀ ਕਰੇ, ਠੰਡਾ ਪਾਣੀ ਪੀ ਮਰੇ? ਤੇ ਫਿਰ ਕੁਝ ਵਿਦਵਾਨ ਬੋਲਣਗੇ ਕਿ ਕੁੜੀਆਂ ਤਾਂ ਅੱਗੇ ਨਹੀਂ ਵਧਰੀਆਂ। ਆਪਾਂ ਕੁੜੀਆਂ ਜੰਮਣ ਤੋਂ ਫਿਰ ਡਰਨ ਲੱਗ ਜਾਈਏ। ਕੁੜੀਆਂ ਦਾ ਤਾਂ ਪਤਾ ਨਹੀਂ, ਮੁੰਡੇ ਜੰਮਣ ਤੋਂ ਲੋਕੀ ਜ਼ਰੂਰ ਡਰਨਗੇ। ਹੈਸ਼ਟੈਗ ਜਸਟਿਸ ਫੋਰ ਬੋਇਸ। ਬਾਕੀ ਇਹਨਾਂ ਦੀ ਚੜ੍ਹਾਈ ਪੋਲੀਵੁੱਡ ਤੱਕ ਵੀ ਪਹੁੰਚੀ ਹੈ, ਤੇ ਫਿਰ ਵੇਲੀ ਜਨਤਾ ਵਾਲੇ ਤਰਸੇਮ ਭਾਜੀ ਇਹਨਾਂ ਕੋਲ ਪਹੁੰਚੇ। ਸਾਡੇ ਬਚਪਨ ਤੋਂ ਅਸੀਂ ਜਿਨ੍ਹਾਂ ਨੂੰ ਦੇਖਦੇ ਆ ਰਹੇ ਹਾਂ, ਅੱਜ ਆਪਾਂ ਉਹਨਾਂ ਨੂੰ ਵਲੌਗ ਦੇ ਵਿੱਚ ਲੈ ਕੇ ਆ ਰਹੇ ਹਾਂ। ਤਿਆਰ ਵੇਖੋ ਕਿਵੇਂ ਹੋਏ ਨੇ ਬਲੇਜ਼ਰ ਪਾ ਕੇ, ਜਿਵੇਂ ਆਪਣੀ ਭੂਆ ਦੇ ਵਿਆਹ 'ਚ ਸਰਬਾਲਾ ਬਣਿਆ ਹੋਵੇ। ਬਲੇਜ਼ਰ ਪਾ ਕੇ ਵੇਚਿਆ ਜਾ ਰਿਹਾ ਸਟਰੀਟ ਫੂਡ, ਤੇ ਲੋਕੀ ਐਵੇਂ ਕਹਿੰਦੇ ਭਗਵੰਤ ਮਾਨ ਨੇ ਕੁਝ ਕੀਤਾ ਹੀ ਨਹੀਂ, ਇਹੀ ਤਾਂ ਹੈ ਦਿੱਲੀ ਮਾਡਲ। ਸੋ ਸਾਡੇ ਵਲੌਗ ਦੇ ਵਿੱਚ, ਅੱਜ ਦੇ ਵਲੌਗ 'ਚ ਕੌਣ ਆ ਰਿਹਾ ਫਿਰ ਵੀ ਗੈਸ ਕਰੋ, ਕੁਝ ਮਿੰਟਾਂ 'ਚ ਪਤਾ ਲੱਗ ਜਾਊਗਾ। ਸਾਰੇ ਜਾਣੇ ਗੈਸ ਕਰੋ ਕੌਣ ਹੋਊਗਾ ਯਾਰ, ਕੌਣ ਆਊਗਾ ਯਾਰ ਇਹਨਾਂ ਦੀ ਸ਼ੋਪ ਤੇ, ਕੌਣ ਆ ਰਿਹਾ ਯਾਰ? ਚਮਣ ਚੂਤੀਏ, ਸਾਨੂੰ ਟਾਈਟਲ ਤੋਂ ਪਤਾ ਨਹੀਂ ਲੱਗਦਾ, ਸਾਰੇ ਸਾਰੇ ਹੀ ਵਲੌਗਰ ਕਹੀ ਜਾਣਗੇ ਗੈਸ ਕਰੋ, ਗੈਸ ਕਰੋ, ਗੈਸ ਕਰੋ, ਗੈਸ ਕਰੋ, ਗੈਸ ਕਰੋ, ਗੈਸ ਕਰੋ, ਗੈਸ ਕਰੋ। ਅਸੀਂ ਤੁਹਾਨੂੰ ਦੇਖਣ ਨੂੰ ਸਬਸਕ੍ਰਾਈਬ ਕੀਤਾ, ਨਾ ਕਿ ਤੁਹਾਡੇ ਨਾਲ ਗੇਮਾਂ ਖੇਡਣ ਨੂੰ। ਇਹ ਨਾ ਸੋਚੋ ਕਿ ਤਰਸੇਮ ਭਾਜੀ ਆ ਗਏ ਤੇ ਇਹਨਾਂ ਦਾ ਲੈਵਲ ਅਪ ਹੋ ਗਿਆ, ਇਹ ਸੋਚੋ ਕਿ ਕਿਹੋ ਜਿਹਾ ਟਾਈਮ ਆ ਗਿਆ, ਕੀ ਕੁਝ ਕਰਕੇ ਚਲਾਉਣੀਆਂ ਪੈ ਰਹੀਆਂ ਨੇ ਫਿਲਮਾਂ, ਤੇ ਚੱਲਦੀਆਂ ਫਿਰ ਵੀ ਨਹੀਂ। ਇੱਕ ਪਾਸੇ ਤਾਂ ਵਾਈਫ ਨੂੰ ਦਿਖਾ ਕੇ ਆਡੀਅੰਸ ਇਕੱਠੇ ਕਰਨ ਵਾਲੇ ਕੋ ਜਾਣਗੇ, ਤੇ ਫਿਰ ਦੂਜੇ ਚੈਨਲ ਤੇ ਜਾ ਕੇ ਕਪਲ ਵਲੌਗਿੰਗ ਦੇ ਖਿਲਾਫ ਬੋਲਣਗੇ। ਬੜਾ ਸ਼ਾਈ ਹੈ ਭਰਜਾਈ ਯਾਰ ਵਲੌਗਸ ਤੇ ਅੱਜ ਕੱਲ੍ਹ, ਕ੍ਰੈਡਿਟ ਤਾਂ ਫਿਰ ਉਹਦਾ ਹੀ ਆ ਵੀ ਜਿਹਦੇ ਕਰਕੇ ਵਲੌਗ ਚੱਲਦੇ ਆ ਕਿ ਨਹੀਂ। ਪਹਿਲਾਂ ਉਹਨੂੰ ਪਸੰਦ ਸੀ ਵਲੌਗ ਬਣਾਉਣੇ, ਤੈਨੂੰ ਦੱਸ ਕੀ ਚਾਹ ਚੜਿਆ ਧੱਕੇ ਨਾਲ ਆਪਦੀ ਘਰ ਵਾਲੀ ਦੀਆਂ ਵੀਡੀਓ ਬਣਾ ਕੇ ਨੈਟ ਤੇ ਪਾਉਣ ਦਾ। ਇੱਕ ਸਟੈਂਡ ਤਾਂ ਰੱਖੋ, ਵਿਹਲੀ ਜਨਤਾ ਵਾਲੇ ਵੀ ਕੰਮ ਵਿਹਲੇ ਹੋਣ ਵਾਲੇ ਕਰ ਰਹੇ ਨੇ। ਸਪਾਈਸ ਵੀ ਆ, ਚੀਜ਼ ਵੀ ਆ, ਓਬਵੀਅਸਲੀ ਪਨੀਰ ਤੇ ਜ਼ੀਰੋ ਕਾਰਬਸ। ਸੋ ਜੋ ਵੀ ਡਾਈਟ ਤੇ ਨੇ ਐਂਡ ਪੀਜ਼ਾ ਖਾਣਾ ਚਾਹੁੰਦੇ ਹੋ, ਯੂ ਕੈਨ ਹੈਵ ਦਿਸ। ਜ਼ੀਰੋ ਕਾਰਬਸ, ਜ਼ੀਰੋ ਕਾਰਬਸ, ਪੀਜ਼ਾ ਡੋ ਜ਼ੀਰੋ ਕਾਰਬ, ਜ਼ੀਰੋ ਕਾਰਬਸ, ਚੀਜ਼ ਜ਼ੀਰੋ ਕਾਰਬ, ਜ਼ੀਰੋ ਕਾਰਬਸ। ਭੈਣ ਮੇਰੀ ਇਹ ਲੋ ਕਾਰਬ ਕਹਿ ਦੇ, ਸਿੱਧਾ ਹੀ ਜ਼ੀਰੋ, ਜ਼ੀਰੋ ਕਾਰਬਸ। ਜ਼ੀਰੋ ਕਾਰਬ ਵਾਲਾ ਕਿਹੜਾ ਪਤੰਜਲੀ ਦਾ ਨਵਾਂ ਆਟਾ ਆ ਗਿਆ, ਮਤਲਬ ਗੱਲ ਨੂੰ ਥੋੜਾ ਬਹੁਤਾ ਗੋਲ ਵੀ ਨਹੀਂ ਕਰਨਾ, ਚੋਰ ਸੀ ਰੇਟ ਦੋ। ਜ਼ੀਰੋ ਕਾਰਬਸ, ਹੁਣ ਰੁੱਲਾ ਫੈਮਿਲੀ ਨਾਲ ਇਹਨਾਂ ਦਾ ਕੋਈ ਨਵਾਂ ਰਿਸ਼ਤਾ ਨਹੀਂ ਹੈ, ਰਿਸ਼ਤਾ ਬਹੁਤ ਜ਼ਿਆਦਾ ਪੁਰਾਣਾ ਹੈ। ਧਿਆਨ ਨਾਲ ਦੇਖੋ ਇਸ ਕੁੜੀ ਨੂੰ, ਇਹ ਆਪਣੇ ਸਹਿਜ ਭਾਜੀ ਦੀ ਸਕੀ ਭੈਣ। ਹੁਣ ਦੇਖੋ ਇਹਦੀ 2020 ਦੀ ਵੀਡੀਓ, ਮਤਲਬ ਹਿੱਟ ਹੋਣ ਤੋਂ ਪਹਿਲਾਂ ਇਹ ਲਿੰਕ ਨਚਾਰਾ ਨਾਲ ਸੀ। ਮੈਂ ਲਾਸਟ ਮਾਂਟੀ ਜੀ ਦੇ ਹੱਥ ਦਾ ਖਾਣਾ ਖਾ ਕੇ ਗਿਆ ਸੀਗਾ, ਬਟ ਅੰਕਲ ਜੀ ਦੇ ਹੱਥ ਰਹਿ ਗਿਆ ਸੀ, ਅੰਕਲ ਉਹ ਤੋਂ ਬਾਹਰ ਸੀ। ਕੱਲੀ ਰੀਤ ਨਾਲ ਨਹੀਂ, ਇੱਕ ਵੀਡੀਓ ਪਹਾੜੀ ਕਾਂ ਦੇ ਨਾਲ ਵੀ ਹੈ। ਮੇਰਾ ਭਾਈ ਤੂੰ, ਇਫ ਬੇਸਨ ਹੈਵ ਅ ਫੇਸ, ਸਪੋਰਟ ਦਾ ਡਿਫਰੈਂਸ।
ਚੰਗਾ ਭਲਾ ਭੈਣ ਸਜਾਉਂਦੀ ਸੀ ਦਮਾਲਾ ਫੋਲੋਵਰਾਂ ਦੇ ਪਿੱਛੇ ਕੇ ਲੱਗ ਗਿਆ ਤੇ ਚੱਕਤਾ ਕੰਮ ਫੇਮ ਵੀ ਬਹੁਤ ਕੁਝ ਕਰਾ ਦਿੰਦੀ ਹੈ ਕਿੱਥੇ ਭੈਣ ਭਰਾ ਇੰਨੇ ਸੋਹਣੇ ਗਾਣੇ ਲਾ ਕੇ ਵੀਡੀਓ ਬਣਾਉਂਦੇ ਹੁੰਦੇ ਸੀ ਹੁਣ ਕੀ ਕਹਿਣਗੇ ਭਾਜੀ ਉਹ ਮਿਹਨਤ ਕਰਦੇ ਨੇ ਤੁਹਾਨੂੰ ਕੀ ਬਹੁਤ ਵਧੀਆ ਗੱਲ ਹੈ ਮਿਹਨਤ ਕਰਦੇ ਨੇ ਪਰ ਮਿਹਨਤ ਕਰਨ ਦੇ ਨਾਲ ਨਾਲ ਗੰਦ ਪਾਉਣਾ ਅਸੈਪਟੇਬਲ ਹੈਗਾ ਬਿਲਕੁਲ ਨਹੀਂ ਫਿਰ ਕਹਿਣਗੇ ਅਸੀਂ ਸਿੱਖੀ ਨੂੰ ਰੀਪ੍ਰੈਜੈਂਟ ਕਰਦੇ ਹਾਂ ਰੰਨਾ ਚ ਬਣ ਗਿਆ ਧੰਨਾ ਵਟ ਆ ਦੇਸੀ ਡੈਨ ਬਲਜ਼ੀਰੀਅਨ ਸ਼ੁੱਡ ਲੁੱਕ ਲਾਈਕ ਕੁੱਲੜ ਬਣਾ ਕੇ ਲੋਕਾਂ ਨੂੰ ਬਾਅਦ ਵਿੱਚ ਖਵਾ ਦੀ ਪਹਿਲਾਂ ਥੋੜੇ ਬਹੁਤੇ ਆਪ ਖਾ ਜੇ ਇਹੀ ਹਾਲ ਰਿਹਾ ਨਾ ਤਾਂ ਕਿਸੇ ਦਿਨ ਠੇਲੇ ਤੇ ਗਲੂਕੋਜ਼ ਲਾਉਣਾ ਪੈਜੂ ਆਪਣੀਆਂ ਜੜਾਂ ਭੁੱਲੋਗੇ ਤਾਂ ਮੁੱਦੇ ਮੂੰਹ ਡਿੱਗੋਗੇ ਜੋ ਕੰਮ ਤੋਂ ਨਾਮ ਬਣਿਆ ਉਹ ਕੰਮ ਛੱਡ ਕੇ ਇਹੋ ਜਿਹੇ ਕੰਮਾਂ ਵੱਲ ਜਾਓਗੇ ਤਾਂ ਫਿਰ ਲੋਕਾਂ ਕੋਲ ਗਾਲਾਂ ਹੀ ਖਾਓਗੇ ਯੂਟਿਊਬ ਤੇ ਵੀ ਆਓ ਰੀਲਾਂ ਤੇ ਵੀ ਆਓ ਪਰ ਆਹ ਵਲੋਗਿੰਗ ਕਰਨ ਨਾਲੋਂ ਆਪਣੀ ਵਾਈਫ ਦੀ ਸਕੈਨਿੰਗ ਕਰਾਉਣ ਨਾਲੋਂ ਕੋਈ ਵਧੀਆ ਕੰਟੈਂਟ ਬਣਾਓ ਕੋਈ ਵਧੀਆ ਰੈਸਪੀਆਂ ਬਣਾਓ ਤੇ ਫਿਰ ਉਸ ਦੁਆਰਾ ਕਰੋ ਆਪਣੀ ਸ਼ੋਪ ਦੀ ਪ੍ਰਮੋਸ਼ਨ ਪਰ ਨਹੀਂ ਬਸ ਟਿਕਟੋਕ ਦੀਆਂ ਡਾਂਸਰਾਂ ਬੁਲਾਉਣੀਆਂ ਨੇ ਤੇ ਕਰਨੀ ਹੈ ਮਹਿਫਲ ਇਕੱਠੀ ਤੇ ਕਰਨਾ ਹੈ ਮਹੱਲੇ ਵਾਲਿਆਂ ਨੂੰ ਤੰਗ ਜਿਹੜੇ ਬੰਦੇ ਨੇ ਤੁਹਾਨੂੰ ਗਾਲਾਂ ਕੱਢੀਆਂ ਉਹਨੇ ਮੈਨੂੰ ਫੋਨ ਲਾ ਕੇ ਤੁਹਾਡੀਆਂ ਸਾਰੀਆਂ ਗੱਲਾਂ ਦੱਸੀਆਂ ਬੋਡੀ ਮਿਲੀ ਆ ਪੰਜਾਬ ਚੋਂ ਕੁੱਲੜ ਪੀਜੇ ਵਾਲੇ ਦੇ ਬਾਹਰ ਮੈਨੂੰ ਕਾਜੋ ਕੁੜੀ ਆ ਮੈਨੂੰ ਇੱਕ ਇਹ ਅੱਜ ਕੱਲ ਭੈਣ ਚੋਦ ਫੁੱਦੂ ਅਜਰ ਉਹਦੀ ਵਲੌਗਿੰਗ ਵਲੌਗਿੰਗ ਸ਼ੁਰੂ ਕੀਤੀ ਆ ਇਹ ਸਾਲਾ ਰੇੜੀ ਰੂੜੀ ਤੇ ਨਹੀਂ ਆਉਂਦਾ ਹੈਗਾ ਹਨਾ ਵੀ ਆਪ ਨੂੰ ਪਤਾ ਨਹੀਂ ਹੁਣ ਜਦੋਂ ਤਾਂ ਨਹੀਂ ਆਉਂਦਾ ਉਦੋਂ ਦਾ ਕੋਈ ਚੱਕਰ ਹੀ ਨਹੀਂ ਹੈਗਾ ਕੋਈ ਰੋੜਾ ਹੀ ਨਹੀਂ ਹੈਗਾ ਹਨਾ ਜਦੋਂ ਇਹ ਸਾਲਾ ਆ ਜਾਂਦਾ ਵਾ ਇਹ ਜਾਣ ਜਾਣ ਕੇ ਡਰਾਮਾ ਕ੍ਰੀਏਟ ਕਰਦਾ ਫਿਰ ਜੁੱਤੀਆਂ ਖਾਣੀਆਂ ਸਾਲੇ ਨੇ ਇਹ ਭੈਣ ਚੋਦ ਕਾਹਦਾ ਸਰਦਾਰ ਆ ਇਹਨੇ ਸਾਲੇ ਨੇ ਪੂਰੇ ਟੱਬਰ ਨੇ ਦਮਾਲੇ ਬੰਨ ਬੰਨ ਕੇ ਫੇਮ ਲਿਆ ਹੋਇਆ ਜਿੱਦਣ ਫੇਮ 'ਚ ਆ ਗਏ ਉਦੋਂ ਦਮਾਲੇ ਲਾ ਤੇ ਜਾਲੀ ਸਰਦਾਰ ਸਰਦਾਰੀ ਉਹਨਾਂ ਨੂੰ ਪੁੱਛੋ ਜਿਨ੍ਹਾਂ ਨੇ ਸਰਦਾਰੀ ਸ਼ੁਰੂ ਤੋਂ ਸਾਂਭੀ ਹੋਈ ਆ ਫਰੈਸ਼ ਬਾਈਟ ਵਾਲੇ ਦੀ ਇਹਨੂੰ ਭੈਣ ਚੋਦ ਨੂੰ ਇਹ ਨਹੀਂ ਪਤਾ ਸ਼ੇਰ ਨੂੰ ਗਿੱਦੜ ਪੈਂਦੇ ਨੇ ਪਰ ਸ਼ੇਰ ਇਕੱਲਾ ਇਹੀ ਜਦੋਂ ਇਹਦੇ ਥੱਪੜ ਵੱਜਿਆ ਇਹ ਠੀਕ ਆ ਇਹਦੇ ਮੈਂ ਕੰਨਾਂ ਮੋਢ ਰੱਖ ਕੇ ਮਾਰੀ ਮੁੜ ਕੇ ਇਹਨੇ ਭੈਣ ਚੋ ਜੋ ਸ਼ਹਿਰ ਦੇ ਟੁੱਚੇ ਲੁੱਚੇ ਭੈਣ ਚੋ ਜਿਨ੍ਹਾਂ ਨੂੰ ਕੋਈ ਕੁੱਤੀ ਨਹੀਂ ਪੁੱਛਦੀ ਉਹ ਖੜੇ ਕਰ ਲਏ ਹਨਾ ਉਹ ਦੇਖ ਲਾ ਉਹਦੀ ਜਨਾਨੀ ਦੰਦ ਉਹ ਭੈਣ ਚੋ ਉਹਦੀ ਦੰਦਾਂ ਦੀ ਦੁਕਾਨ ਉਹ ਲੋਕੀ ਪਤਾ ਨਹੀਂ ਕਿੰਨੀ ਕੁ ਉਹਨੂੰ ਹੂਰ ਪਰੀ ਸਮਝਦੇ ਆ ਭੈਣ ਚੋ ਉਹਦੀ ਹੱਸਦੀ ਆ ਤੇ ਦੰਦਾਂ ਦੀ ਦੁਕਾਨ ਖੁੱਲ ਜਾਂਦੀ ਨਾਲੇ ਹਾਂ ਸੱਚ ਜੇ ਇਹੀ ਕਿਤੇ ਬਾਹਰ ਮੋੜ 'ਤੇ ਖੜੇ ਹੋ ਜਾਈਏ ਨਾ ਤਾਂ ਇਹਨਾਂ ਨੂੰ ਇੰਨਾ ਕੁ ਖੌਫ ਪੈ ਜਾਂਦਾ ਵਾ ਅਤੇ ਇਹ ਚੱਕ ਕੇ ਏਰੀਏ ਦੇ SHO ਨੂੰ ਫੋਨ ਲਾ ਦਿੰਦੇ ਆ ਵੀ ਇਹ ਖੜਾ ਸਾਨੂੰ ਘੂਰਦਾ ਉਹ ਬੰਦਾ ਇਹਨਾਂ ਨੂੰ ਪੁੱਛੇ ਤੇਰੇ ਵਾਲੀ ਘੂਰਨਾ ਭੈਣ ਚੋਦ ਸਾਡੀ ਸ਼ਾਨ ਦੇ ਖਿਲਾਫ ਆ ਨਾਲੇ ਤੈਨੂੰ ਘੂਰ ਕੇ ਹੀ ਅੱਖਾਂ ਨੀਆਂ ਕਰਾਉਣੀਆਂ SHO ਦਾ ਨਾਲ ਹੀ ਫੋਨ ਆ ਜਾਂਦਾ ਹਨਾ ਵੀ ਤੂੰ ਉਹਨਾਂ ਨੂੰ ਖੜਾ ਉੱਥੇ ਘੂਰਦਾ ਵੀ ਬੰਦਾ ਨਾ ਪੁੱਛੇ ਸਰ ਵੀ ਇਹਨੂੰ ਹੀ ਘੂਰਨਾ ਵਾ ਵੀ ਅੱਖਾਂ ਸਾਡੀਆਂ ਇਹਨੂੰ ਹੀ ਦੇਖਣ ਨੂੰ ਤਰਸਦੀਆਂ ਹੋਰ ਦੁਨੀਆਂ ਮਰ ਗਈ ਆ ਦੇਖੋ ਫੇਮਸ ਹੋਣਾ ਵਧੀਆ ਗੱਲ ਹੈ ਪਰ ਇਹ ਵੀ ਦੇਖੋ ਆਸੇ ਪਾਸੇ ਹੋਰ ਵੀ ਲੋਕ ਰਹਿੰਦੇ ਨੇ ਤੁਹਾਡੇ ਫੈਸ਼ਨ ਸ਼ੋਅ ਦੇ ਚੱਕਰ 'ਚ ਉਹ ਤੰਗ ਕਿਉਂ ਹੋਣ ਹੁਣ ਮੈਨੂੰ ਮੈਸੇਜ ਨਾ ਕਰਨ ਲੱਗ ਜੀ ਚੰਗੀ ਤਰ੍ਹਾਂ ਨਿੜ ਤੇ ਆ ਆਪਣੀ ਘਰਵਾਲੀ ਨੂੰ ਦਿਖਾਉਣ ਦੀ ਜਗ੍ਹਾ ਤੇ ਆਪਣੀ ਸ਼ਫਗਿਰੀ ਦਿਖਾ ਆਪਣਾ ਟੈਲੈਂਟ ਦਿਖਾ ਸਾਰੇ ਸਪੋਰਟ ਕਰਨਗੇ ਪਰ ਜੇ ਹਜੇ ਵੀ 2-1-4 ਹੀ ਕਰਨਾ ਤੇ ਫਿਰ ਤੈਨੂੰ ਪਤਾ ਹੀ ਆ ਕੀ ਮਿਲੂਗਾ ਲੋੜਾ ਹੁਣ ਤੁਸੀਂ ਰੀਲਾਂ ਤੇ ਦੇਖਿਆ ਹੋਣਾ ਕਿ ਸਾਨੂੰ ਕੁਝ ਦਿਨਾਂ ਦੇ ਬਹੁਤ ਕਪਲ ਦਿਖਦੇ ਨੇ ਕੁਕਿੰਗ ਕਰਦੇ ਇਹ ਕਰਦੇ ਉਹ ਕਰਦੇ ਜਾਂ ਕੁਛ ਵੀ ਕਿ ਆਪਣੀ ਇੰਨੀ ਪੁਰਾਣੀ ਰੇੜੀ ਅਸੀਂ ਉਦੋਂ ਦੇ ਕਰਦੇ ਹਾਂ ਅਸੀਂ ਉਦੋਂ ਦੇ ਕਰਦੇ ਹਾਂ ਚਲੋ ਬਹੁਤ ਵਧੀਆ ਗੱਲ ਹੈ ਪਰ ਜਲਦੀ ਇਹ ਕੰਮ ਵਲੌਗਾਂ ਵਾਲਾ ਨਾ ਹੋ ਜੇ YouTube ਤੇ ਬਣੇ ਵਲੌਗਾਂ ਦੀ ਗੱਲ ਸੁਣ ਲਓ ਬਈ ਜਿਵੇਂ ਵਲੌਗਾਂ 'ਚ ਆਪਣੀਆਂ ਘਰਵਾਲੀਆਂ ਦਿਖਾ ਕੇ ਵਿਊ ਲੈਂਦੇ ਸੀ ਉਵੇਂ ਰੇੜੀ ਤੇ ਇਕੱਠੀ ਕਰਨ ਭੀੜ ਘਰਵਾਲੀ ਪੁੱਠੇ ਸਿੱਧੇ ਐਂਗਲਾਂ ਤੋਂ ਦਿਖਾਉਂਦੇ ਤੇ ਫਿਰ ਜਦੋਂ ਨਵੇਂ ਬੰਦੇ ਆਉਣਗੇ ਤੇ ਆਪਣੀ ਹੋਰ ਜ਼ਿਆਦਾ ਸ਼ਰਮ ਲਾਉਣਗੇ ਜਸਟ ਲਾਈਕ ਆ ਵਲੌਗਰਸ ਦੱਸਦੇ ਨੇ ਬੈਡਰੂਮ 'ਚ ਕੀ ਹੋਇਆ ਏ ਇੱਕ ਪ੍ਰੋਬਲਮ ਤਾਂ ਹਜੇ ਪੰਜਾਬ 'ਚ ਸੋਲਵ ਨਹੀਂ ਹੋਈ ਦੂਜੀ ਹੋਰ ਆਜੂ ਵਲੌਗਰ ਤਾਂ ਹੀ ਘਰਵਾਲੀ ਨੂੰ ਫਿਰਨ ਦਿਖਾਉਂਦੇ ਚਲੋ ਅੱਜ ਦੀ ਵੀਡੀਓ ਚ ਇੰਨਾ ਹੀ ਕਿਵੇਂ ਲੱਗੀ ਤੁਹਾਨੂੰ ਵੀਡੀਓ ਪਲੀਜ਼ ਮੈਨੂੰ ਕਮੈਂਟਾਂ 'ਚ ਦੱਸ ਦਿਓ ਤੇ ਵੀਡੀਓ ਦਾ ਲਾਈਕ ਕਿਵੇਂ ਹੈਗਾ 6800 ਲਾਈਕ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਹੁਣ ਟਾਈਮ ਮੇਰੀ ਸ਼ੈਰੀ ਦਾ ਕੁੱਲੜ ਕੁੱਲੜ ਪੀਜ਼ਾ ਵੇਚਦੇ ਵਲੌਗਿੰਗ 'ਚ ਧਰਿਆ ਪੈਰ ਮਹਿਫਲ ਲੱਗਦੀ ਸ਼ਾਮੀ 5 ਵਜੇ ਇਕੱਠਾ ਹੋ ਜੇ ਸ਼ਹਿਰ ਕਸਟਮਰ ਦੀ ਥਾਂ ਹੁਣ ਆ ਗਈ ਆਡੀਅੰਸ ਫੂਡ ਸਪੋਟ ਬਣ ਗਿਆ ਸ਼ੀਲਾ ਦਾ ਬਾਰ ਮੁਹੱਲੇ ਵਾਲਿਆਂ ਦੀ ਗਲੀ ਬਲੌਕ ਕਰੋਗੇ ਉਹ ਤਾਂ ਫਿਰ ਪਾਉਣਗੇ ਹੀ ਗਾਲਾਂ ਦੇ ਹਾਰ ਕਿਰਤ ਕਰਕੇ ਅੱਗੇ ਆਇਆ ਚੱਲ ਮੰਨਦੇ ਆ ਭਾਈ ਪਰ ਸਟਿਲ ਨੱਚਣਾ ਜ਼ਰੂਰੀ ਹੈ ਇੱਕ ਐਸੀ ਰੀਤ ਚਲਾਈ ਸੱਚ ਕਹਿੰਦੇ ਨੇ ਸਿਆਣੇ ਆਦਤ ਕਦੇ ਨਾ ਜਾਵੇ ਜੋ ਟਿਕਟੋਕ ਤੇ ਲੱਕ ਹਿਲਾਉਂਦੇ ਸੀ ਉਹ ਹੁਣ ਰੀਲ ਤੇ ਠੁਮਕੇ ਲਾਵੇ ਬਾਏ ਬਾਏ ਟੇਕ ਕੇਅਰ ਬੇਬੀ ਬੇਬੀ ਤੇਰਾ ਨਹੀਂ ਮੈਂ ਤੇਰਾ ਨਹੀਂ ਮੈਂ ਲਵਰ ਅੱਖਾਂ ਦਾ ਡੰਗਿਆ ਹੋਣਾ ਨਹੀਂ ਮੈਂ ਰਿਕਵਰ ਇਹਨੂੰ ਜੋ ਤੱਕਿਆ ਰਿਹਾ ਨਹੀਂ ਮੈਂ।